ਤੁਸੀਂ ਕਦੇ ਸੋਚਿਆ ਕਿ ਸਾਨੂੰ ਹਿਚਕੀ ਕਿਉਂ ਆਉਂਦੀ ਹੈ? ਸਾਨੂੰ ਤਾਂ ਬਚਪਨ ਤੋਂ ਇਹ ਚੀਜ਼ ਦੱਸੀ ਗਈ ਹੈ ਕਿ ਜਦੋਂ ਕੋਈ ਯਾਦ ਕਰਦਾ ਹੈ ਉਦੋਂ ਹਿਚਕੀ ਆਉਂਦੀ ਹੈ, ਪਰ ਅਸਲੀ ਕਾਰਨ ਕੀ ਹੈ ਉਹ ਕਿਸੇ ਨੂੰ ਨਹੀਂ ਪਤਾ। ਸਾਡੇ ਫੇਫੜਿਆਂ ਦੇ ਥੱਲੇ ਤੇ ਪੇਟ ਤੋਂ ਉੱਪਰ ਡਾਇਫਰਾਮ ਨਾਮ ਦੀ ਇੱਕ ਮਸਲ ਹੁੰਦੀ ਹੈ ਤੇ ਇਹ ਡਾਇਫਰਾਮ ਉੱਪਰ ਥੱਲੇ ਹੁੰਦਾ ਹੈ ਜਦੋਂ ਅਸੀਂ ਸਾਹ ਲੈਂਦੇ ਹਾਂ, ਤਾਂ ਕਿ ਫੇਫੜਿਆਂ ਨੂੰ ਜਗ੍ਹਾ ਮਿਲ ਸਕੇ ਆਪਣੇ ਅੰਦਰ ਹਵਾ ਭਰਨ ਦੇ ਲਈ। ਪਰ ਹੁੰਦਾ ਕੀ ਹੈ ਕਿ ਜਦੋਂ ਅਸੀਂ ਜਲਦੀ ਖਾਣਾ ਖਾ ਲੈਂਦੇ ਹਾਂ ਜਾਂ ਫਿਰ ਇੰਨਾ ਖਾਣਾ ਖਾ ਲੈਂਦੇ ਹਾਂ ਕਿ ਪੇਟ ਦੇ ਵਿੱਚ ਹੋਰ ਜਗ੍ਹਾ ਹੀ ਨਹੀਂ ਬਚਦੀ, ਉਦੋਂ ਸਾਡਾ ਪੇਟ ਫੁੱਲ ਜਾਂਦਾ ਹੈ। ਪੇਟ ਫੁੱਲਣ ਦੀ ਵਜ੍ਹਾ ਦੇ ਨਾਲ ਡਾਇਫਰਾਮ ਨੂੰ ਜਗ੍ਹਾ ਨਹੀਂ ਮਿਲ ਪਾਉਂਦੀ ਉੱਪਰ ਥੱਲੇ ਹੋਣ ਦੇ ਲਈ। ਉਸ ਸਮੇਂ ਡਾਇਫਰਾਮ ਅਜੀਬ ਤਰੀਕੇ ਦੇ ਨਾਲ ਕੰਮ ਕਰਨ ਲੱਗ ਜਾਂਦਾ ਹੈ। ਜਦੋਂ ਡਾਇਫਰਾਮ ਇਦਾਂ ਕੰਮ ਕਰਦਾ ਹੈ ਤਾਂ ਫੇਫੜੇ ਵੀ ਪ੍ਰੋਪਰ ਕੰਮ ਨਹੀਂ ਕਰ ਪਾਉਂਦੇ। ਇਹਨਾਂ ਦੀ ਵਜ੍ਹਾ ਨਾਲ ਸਾਡੇ ਗਲ ਦੇ ਵਿੱਚ ਇੱਕ ਮਸਲ ਹੁੰਦਾ ਹੈ, ਜਦੋਂ ਅਸੀਂ ਸਾਹ ਲੈਂਦੇ ਹਾਂ ਖੁੱਲਦਾ ਹੈ ਤੇ ਬੰਦ ਹੁੰਦਾ ਹੈ। ਇਹ ਮਸਲ ਅਜੀਬ ਤਰ੍ਹਾਂ ਦੇ ਨਾਲ ਰਿਐਕਟ ਕਰਨ ਲੱਗ ਜਾਂਦਾ ਹੈ, ਮਤਲਬ ਕਿ ਦੌਰੇ ਪੈਣ ਲੱਗ ਜਾਂਦੇ ਨੇ ਮਸਲ ਨੂੰ, ਕਿਤੇ ਖੁੱਲ ਗਿਆ ਕਿਤੇ ਬੰਦ ਹੋ ਗਿਆ। ਇਹਦੀ ਵਜ੍ਹਾ ਦੇ ਨਾਲ ਹੀ ਸਾਨੂੰ ਹਿਚਕੀ ਆਉਂਦੀ ਹੈ।